चलाना सीख के करो कमाइयां। 2020 CDL ड्राइविंग स्कूल फ्रेडरिक्सबर्ग वर्जीनिया विखे जिथे CDL क्लास ए बी ते पी दी ट्रेनिंग कार्स बसेस बॉक्स ट्रक कमर्शियल ट्रैक्टर ट्रेलर भी चलाने सिखाए जाते ने। इथे ना सिर्फ पंजाबी हिंदी अंग्रेजी उर्दू ते स्पेनिश विच गलबात करन दी सहूलत है सगो रिहायश दा भी प्रबंध है। अज ही संपर्क करो सनी नू 540-656-0985 ते। ਬੈਠੇ ਹਾਂ ਪੰਜਾਬ ਲੈਵਲ ਦੀ ਟੀਮ ਹੈ ਸਾਰੀ ਕਬੱਡੀ ਦੀ ਬੈਠੀ ਹੈ ਮੱਲੀ ਸਾਹਿਬ ਜਲ ਸੈਕਟਰੀ ਨੇ ਸਾਡੇ ਡਾਲਾ ਸਾਹਿਬ ਸੀਨੀਅਰ ਮੀਤ ਪ੍ਰਧਾਨ ਨੇ ਬਿੱਟੂ ਖੇੜਾ ਸਾਹਿਬ ਸੀਨੀਅਰ ਮੀਤ ਪ੍ਰਧਾਨ ਨੇ ਤੁਹਾਡੇ ਕੋਲ ਕੀ ਹੋਗਾ ਜ਼ਿਲ੍ਹੇ ਦੇ ਚੇਅਰਮੈਨ ਹੈ ਜਿਹੜੀ ਸਾਰੇ ਖੇਡਾਂ ਵਾਲੇ ਬਾਬਾ ਸਾਡਾ ਕੋਚ ਹੈ ਕਬੱਡੀ ਦਾ ਅਤੇ ਇਹ ਸਾਡੇ ਆਪਣੇ ਹਾਂ ਬਲਜੀਤ ਜੀ ਬਰਨਾਲੇ ਤੋਂ ਪ੍ਰਧਾਨ ਨੇ ਅਤੇ ਉਸ ਅੱਜ ਅਸੀਂ ਕਾਫੀ ਚਿਰ ਹੋ ਗਿਆ ਪੰਜਾਬ ਦੇ ਵਿੱਚ ਕਬੱਡੀ ਦਾ ਜਿਹੜਾ ਕੋਈ ਖੇਡਾਂ ਅਕਾਲੀ ਦਲ ਦੀ ਸਰਕਾਰ ਤੋਂ ਬਾਅਦ ਕਬੱਡੀ ਦੇ ਖਾਸ ਕਰਕੇ ਜਿਹੜੇ ਕੱਪ ਹੁੰਦੇ ਸੀ ਉਹ ਹੋ ਨਹੀਂ ਸਕੇ। ਪਿੱਛੇ ਜੀ ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਦੋਂ 550 ਸਾਲ ਆਪਾਂ ਮਨਾ ਰਹੇ ਸੀਗੇ ਉਹਦੇ 'ਚ ਸਾਨੂੰ ਸਰਕਾਰ ਨੇ ਕਿਹਾ ਸੀ ਵੀ ਜੇ ਤੁਸੀਂ ਸਾਡੀ ਸਪੋਰਟ ਕਰੋ ਅਸੀਂ ਵਰਲਡ ਕੱਪ ਕਰਾਉਣਾ ਚਾਹੁੰਦੇ ਹਾਂ, ਅਸੀਂ ਕਿਹਾ ਕਰਾ ਲਓ ਅਸੀਂ ਤੁਹਾਡੀ ਪੂਰੀ ਸਪੋਰਟ ਕਰਾਂਗੇ। ਜਿਵੇਂ ਉਹਨਾਂ ਨੇ ਕਿਹਾ ਉਵੇਂ ਸਪੋਰਟ ਵੀ ਕੀਤੀ, ਅਸੀਂ ਪੂਰੀ ਟੀਮ ਕੁਦਰਤੀ ਪਾਕਿਸਤਾਨ ਦੀ ਤਾਂ ਆ ਨਹੀਂ ਸੀ ਕਿਉਂਕਿ ਸੈਂਟਰ ਗੌਰਮੈਂਟ ਨੇ ਮਨਾ ਕਰਤੀ ਸੀ, ਬਾਕੀ ਜਿਵੇਂ ਜਿਵੇਂ ਉਹਨਾਂ ਨੇ ਕਿਹਾ ਅਸੀਂ ਕਰਾਤਾ ਸੀਗਾ। ਇਨਾਮ ਉਹਦਾ ਰੱਖਿਆ ਸੀ ਉਹਨਾਂ ਨੇ 25 ਲੱਖ, ਪਹਿਲਾ ਇਨਾਮ ਸੀ। ਅਸੀਂ ਕਿਹਾ ਸੀ ਵੀ ਘੱਟੋ ਘੱਟ 50 ਲੱਖ ਰੱਖੋ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ, ਅੱਬਲ ਤਾਂ ਕਰੋੜ ਰੱਖੋ ਸਰਕਾਰ ਨੂੰ ਕੀ ਫਰਕ ਪੈਂਦਾ, ਪਰ ਉਹ 25 ਲੱਖ ਤੋਂ ਵੱਧ ਨਾ ਮੰਨੇ ਸਾਡੇ ਕੋਲ। ਚਲੋ ਅਸੀਂ ਦੇਖਿਓ ਤੁਹਾਡੀ ਮਰਜ਼ੀ ਹੈ, 25 ਲੱਖ ਰੱਖ ਲਓ, ਤੁਸੀਂ ਸਰਕਾਰ ਆ, ਤੁਸੀਂ ਕਰਨਾ, ਸਰਕਾਰ ਬਿਨਾਂ ਤਾਂ ਹੁੰਦਾ ਨਹੀਂ। ਉਹ ਫਿਰ ਟੂਰਨਾਮੈਂਟ ਅਸੀਂ ਸਾਰਿਆਂ ਨੇ ਅਲੱਗ ਲਗਾ ਕੇ ਜਿੱਥੇ ਜਿੱਥੇ ਮੈਂ ਵੀ ਇੱਕਦੋ ਸਾਈਂ ਗਿਆ, ਬਿੱਟੂ ਖੇੜਾ ਸਾਹਿਬ ਤਾਂ ਤਕਰੀਬਨ ਸਾਰੇ ਸਾਈਂ ਗਏ, ਬੱਲੀ ਸਾਹਿਬ ਸਾਰਿਆਂ ਨੇ, ਡਾਲਾ ਸਾਹਿਬ, ਅਤੇ ਕੱਪ ਤਾਂ ਅਸੀਂ ਉਹਨਾਂ ਦਾ ਸਿਰੇ ਚੜਾਤਾ। ਪਰ ਬੜੇ ਦੁੱਖ ਦੀ ਗੱਲ ਉਹ 25 ਲੱਖ ਰੁਪਈਏ ਦਾ ਵੀ ਨਾਮ ਹਾਲੇ ਖਿਡਾਰੀਆਂ ਨੂੰ ਮਿਲਿਆ ਨਹੀਂ, ਦਿੱਤਾ ਨਹੀਂ ਉਹਨਾਂ ਨੇ। ਅਸੀਂ ਵਾਰ ਵਾਰ ਕਹਿ ਕੇ ਹਮ ਵੀ ਗਏ, ਬਹੁਤ ਵਾਰੀ ਵੀ ਜਦ ਛੋਟਾ ਜਿਹਾ ਨਾਮ ਹੈ ਬੁਰੇ ਲੱਗਦੇ ਹਾਂ, ਆਪਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਂ 'ਤੇ ਆਪਾਂ ਕਰਾਇਆ, ਸਾਨੂੰ ਵੀ ਤੁਸੀਂ ਵਿੱਚ ਵਾੜਿਆ, ਅਸੀਂ ਤੁਹਾਡੇ ਆਖੇ ਜਿਵੇਂ ਤੁਸੀਂ ਕਿਹਾ ਉਵੇਂ ਕਰਾਇਆ, ਅਤੇ ਉਹ ਕੱਪ ਦੇ ਹਾਲੇ ਤੱਕ ਪੈਸੇ ਨਹੀਂ ਮਿਲੇ ਖਿਡਾਰੀਆਂ ਨੂੰ। ਆਹ ਜਿਹੜਾ ਪਿੱਛੇ ਸਾਲ ਕੀ ਹੋਇਆ ਹੋਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਆਪਾਂ ਸੁਲਤਾਨਪੁਰ ਲੋਧੀ ਸਾਰੇ ਕਰਾਇਆ, ਹਾਂ ਜਦੋਂ ਮਨਾ ਖੋਲ੍ਹਿਆ ਨਾ ਰਾਹ ਰੂਹ ਜਾਂ ਪਾਕਿਸਤਾਨ ਵਾਲਾ ਖੁੱਲ੍ਹਿਆ ਉਦੋਂ ਜੀ ਦੀ ਗੱਲ ਹੈ, ਹਾਂ ਉਦੋਂ ਜੀ ਦੀ ਗੱਲ ਹੈ, ਅਤੇ ਉਹ ਨਹੀਂ ਮਿਲੇ ਪੈਸੇ ਹਲੇ ਕਿਸੇ ਦੇ। ਸਾਨੂੰ ਚਾਹੀਦਾ ਸਰਕਾਰ ਨੂੰ ਹਲੇ ਵੀ ਦੇ ਦੇਣੇ ਚਾਹੀਦੇ ਹੈਗੇ, ਲੇਟ ਹੋ ਗਿਆ। ਹੁਣ ਅਸੀਂ ਵਰਲਡ ਕੱਪ ਦਾ ਤਾਂ ਫੈਸਲਾ ਕੀਤਾ, ਵੇਖੋ ਵਰਲਡ ਕੱਪ ਤਾਂ ਹੁੰਦਾ ਵੱਡਾ ਕੰਮ, ਉਹ 'ਤੇ 20 ਕਰੋੜ ਰੁਪਇਆ ਲੱਗਦਾ ਘੱਟੋ ਘੱਟ। ਉਹ ਤਾਂ ਜੀ ਗੁਰੂ ਨੇ ਕਿਰਪਾ ਕਰਤੀ, ਅਸੀਂ ਫੈਸਲਾ ਕਰਤਾ ਕਿ ਜੇ ਅਕਾਲੀ ਦਲ ਦੀ ਅਤੇ ਬਸਪਾ ਦੀ ਸਰਕਾਰ ਆ ਜਾਂਦੀ ਹੈ ਪੰਜਾਬ ਦੇ ਵਿੱਚ, ਅਤੇ ਪਹਿਲੇ ਸਾਲ ਦੇ ਵਿੱਚ ਅਸੀਂ ਪਹਿਲੇ ਚੀਜ਼ ਬਣਦਿਆਂ ਸਾਰ ਹੀ ਵਰਲਡ ਕੱਪ ਕਰਾਵਾਂਗੇ। ਉਹਦਾ ਨਾਮ ਵੀ 5 ਕਰੋੜ ਹੋ ਗਿਆ ਫਸਟ ਪ੍ਰਾਈਜ਼, ਸੈਕਿੰਡ 3 ਕਰੋੜ, 1 ਕਰੋੜ, ਅਤੇ ਇਸ ਤੋਂ ਹੋਏਗਾ ਜਿਹੜਾ ਹੈਗਾ। ਸਾਰੇ ਦੇਸ਼ਾਂ ਦੀਆਂ ਟੀਮਾਂ ਜਿਵੇਂ ਅੱਗੇ ਆਉਂਦੀਆਂ ਸੀ ਸਾਰਿਆਂ ਦੀਆਂ, ਉਵੇਂ ਜੀ ਕਿ ਬੁਲਾਵਾਂਗੇ ਸਾਰਿਆਂ ਨੂੰ, ਈਵਨ ਅਸੀਂ ਜ਼ੋਰ ਲਾਵਾਂਗੇ ਕਿ ਪਾਕਿਸਤਾਨ ਦੀ ਟੀਮ ਵੀ ਆਵੇ। ਹੁਣ ਅਸੀਂ ਕਿਉਂਕਿ ਇੱਕ ਫੈਸਲਾ, ਜਿਵੇਂ ਬਾਹਰ ਇੱਕ ਨਾ ਸਾਊਥ 'ਚ ਆਪਣੇ ਲੀਗ ਚੱਲਦੀ ਹੈਗੀ ਨੈਸ਼ਨਲ ਦੀ, ਟੀਵੀ 'ਤੇ ਵੀ ਆਉਂਦੀ ਰਹਿੰਦੀ ਹੈ, ਤੋਂ ਕਬੱਡੀ ਹੈਗੀ ਉਹਦਾ, ਹਾਂ ਉਸ ਬੇਸ 'ਤੇ ਅਸੀਂ ਵੀ ਸ਼ੁਰੂ ਕਰਨ ਲੱਗੇ ਹਾਂ ਹੌਲੀ ਹੌਲੀ, ਸ਼ਾਇਦ ਇਹਨੂੰ ਅਸੀਂ ਅੱਗੇ ਲਿਜਾਈਏ, ਅਗਲੇ ਸਾਲ ਤੋਂ ਹੋਰ ਵੱਡੀ ਕਰੀਏ। ਐਤਕੀ ਪਹਿਲੇ ਸਾਲ ਕਰਕੇ ਅਸੀਂ ਬੜਾ ਵੀ ਵੱਡੇ ਨਹੀਂ ਸਟੈਪ ਚੱਕੇ, ਦੇਖਣ ਵੀ ਦੇਖ ਲਈਏ ਇਹਨੂੰ ਵੀ ਕਿੰਨੀ ਕੁ ਠੀਕ ਹੁੰਦੀ ਹੈ। ਉਹ ਅਸੀਂ ਵੀ ਇੱਕ ਮਹੀਨਾ ਚੱਲੇਗੀ, ਨਵੰਬਰ ਦਾ ਸਾਰਾ ਹੁਣ ਸ਼ੁਰੂ ਹੋ ਜਾਣੀ ਹੈ, ਅਤੇ ਇਹ ਲੀਗ ਅਸੀਂ ਵੀ ਕਰਾਉਣ ਲੱਗੇ ਨੈਸ਼ਨਲ ਦੀ ਮੁੰਡਿਆਂ ਦੀ, ਜੇ ਸਫਲ ਰਹੀ ਫਿਰ ਸ਼ਾਇਦ ਕੁੜੀਆਂ ਦੀ ਵੀ ਸ਼ੁਰੂ ਕਰ ਲਈਏ ਅਸੀਂ। ਇਹ ਉਹਦੇ ਬਾਰੇ ਅੱਜ ਤੁਹਾਨੂੰ ਦੱਸਣ ਲੱਗੇ ਕਿ ਸਾਡੇ ਕੋਲ ਸਾਰਾ ਪ੍ਰੋਗਰਾਮ ਹੈਗਾ ਜਿਹੜਾ ਹੈਗਾ ਵੀ 11 ਤੋਂ ਸ਼ੁਰੂ ਹੋਣੀ ਹੈ, 11 ਤੋਂ ਪਹਿਲੇ ਅੰਮ੍ਰਿਤਸਰ ਪੜ੍ਹਦੇ, ਪਹਿਲਾਂ 13 ਨਵੰਬਰ ਨੂੰ ਹਰਸ਼ਾ ਸ਼ੀਨਾ ਅੰਮ੍ਰਿਤਸਰ ਦੇ ਵਿੱਚ ਪਹਿਲਾ ਮੈਚ ਹੋਣਾ, ਅਤੇ ਦੂਜਾ ਆਪਾਂ ਢਪਈ ਜ਼ਿਲ੍ਹਾ ਮਾਨਸਾ ਦੇ ਵਿੱਚ 19 ਨਵੰਬਰ ਨੂੰ ਗੁਰੂ ਨਾਨਕ ਦੇਵ ਜੀ ਦੇ, ਇਹ ਹਫ਼ਤੇ ਬਾਅਦ 12 ਐਤਵਾਰ ਹੋਇਆ ਕਰਨਗੇ, ਇੱਕ ਦਿਨ ਹੀ ਹੋਣਾ ਐਤਵਾਰ ਹੀ, ਫਤਿਹਗੜ੍ਹ ਸਾਹਿਬ ਉੱਥੇ ਵੀ 7 ਮੈਚ ਹੋਣਗੇ, ਤੇ 21 ਨਵੰਬਰ ਨੂੰ ਇੱਥੇ ਵੀ ਇੱਕੋ ਦਿਨ ਇੱਕੋ ਦਿਨ ਦੱਸੀ ਚਲੋ 21 ਨਵੰਬਰ ਨੂੰ ਭਦੌੜ ਇੱਕ ਦਿਨ ਇੱਥੇ ਵੀ ਹੈ, ਫਿਰ ਸਾਰੇ ਇੱਕ ਦਿਨ ਦੇ, ਤੇ ਸੈਮੀਫਾਈਨਲ ਤੇ ਫਾਈਨਲ ਮਲੂਕੇ ਹੋਣਗੇ 27 ਤੇ, ਲਾਸਟ ਸੈਮੀਫਾਈਨਲ ਤੇ ਫਾਈਨਲ 3 ਮੈਚ ਹੀ ਹੋਣਗੇ, ਉਹ ਮਲੂਕੇ ਹੋਣਗੇ ਆਪਣੇ ਸਕੂਲ ਦੇ ਵਿੱਚ। ਤੇ ਇਹਦਾ ਅਸੀਂ ਇਸ ਤਰ੍ਹਾਂ ਕੀਤਾ ਕਿ ਹਰ ਐਤਵਾਰ ਹੀ ਹੋਇਆ ਕਰਨਗੇ, ਤਕਰੀਬਨ 12 ਐਤਵਾਰ ਜਾਂ 12 ਛੁੱਟੀ ਵਾਲਾ ਦਿਨ ਹੀ ਰੱਖਿਆ ਸੀ ਕਿ ਪੂਰੀ ਕਾਮਯਾਬ ਹੋ ਗਈ।
फिर असं अगले पैमाने वे पैमाने से करावे सारे बाहरों भी खिलाड़ी लवेंगे फिर अभी इतों भी लवेंगे सारे देश चो लवेंगे फिर ऐरकी तो कल पंजाब की ऐरकी सिलेक्शन करके कल पंजाब की है सारे क्योंकि नवा तजर्बा इन टीम जोन वाइज बनिया है स्टेट चैंपियनशिप जी पिछे हुई थी ना साड़ी सिलेक्ट किए मुंडे फिर भी सीगा कि जो कोई मुंडा होर भी चंगा है तो वह भी आ सकता कोई ऐसी गल नहीं है जी ग्रुप बना के टीम बन गए ग्रुप टीम के उस हिसाब न मैच हो के सारे एक तो नंबर लगी जाएंगे जिमें अपने वर्ल्ड कप के लगते होंगे क्रिकेट के लगते होंगे उस तरह के नाल होंगे हाँ प्राइस मनी है 71,000 पहली जी ग्रुप आएगी 51,000 सैकंड वाले दो ही है हर टीम पार्टी 25,000 रुपये जीम इंटर हो गई जो सारे